بسم الله الرحمن ما الرحيم الصلوات الحمد لله الذي يفع من الأرواح من القدمين وأخرج الوجود من الأدم والصلاة والسلام على سيد المغيد المحترم أبو القاسم محمد اللهم صل على محمد المصطفى احمد المصطفى وخاتم النبيين وما ارسلناك الا رحمه للعالمين درود بر محمد وآل محمد او على وخيه ووليه ووزيره وخليفته وبارس علمه مولانا وامير المؤمنين وامام المتقين ويصب الدين ملكه نعره حيدري نام حيدر کی یہ اعجاز نمائی نہ گئی صدقے دا بسم اللہ اعجاز نمائی یعنی معجزہ نام حیدر دا کیڑا اعلان ہو لے سبحان اللہ سبحان الله
درود بر محمد و آل محمد جی. نام حیدر کی یہ اعجاز نمائی نہ گئی کیڑی میرے گھر کوئی مشکل کبھی آئی نہ گئی میرے گھر کوئی مشکل کبھی آئی نہ گئی میرے گھر کوئی مشکل کبھی آئی نہ گئی کربلا حسن تیرا کیا کہنا ایسی جنت تو فلک پر بھی بنائی نہ گئی سب کے جان ایسی جنت تو فلک پر بھی بنائی نہ گئی نتیجہ دیما جی ایسی جنت تو فلک پر بھی بنائی نہ گئی کربلا آج بھی زندہ ہے مثال حمزہ یہ حقیقت کسی ہندا سے چبائی اچھا جی محسوس گرمی تھانوں بھی ہو رہی ہے کیونکہ ہے وے تو گرمی کا موسم ہوے گرمی زیادہ ہوے تے ضرورت ہوں یہ ٹھنڈک دی یہ جی گل ہے نا اگر ایسے گرم ماحول میں تھانوں ٹھنڈا جا قصیدہ سناوا تو کوئی طبیعت تھوڑی فریش ہو نہ جائے گی جی تو ایسے گرمی کے موسم ایک ٹھنڈا جہا قصیدہ نفیس جہا قصیدہ تھوڑے حوالے کرنے لگا ماحول تو بھی نیاد ہو کہ سلوا دی ایک واری سارے حضرات مل کے بلند آواز نہ پڑھو بسم اللہ علی بے مثالے ویکھے اے زمانہ سارا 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 علی بے مثالے لو جڑے پیچھے میرے بزرگ بیٹھے ہو جوان ویر تشریف فرماؤ بابا وسیلہ ذکر آل محمد ویکھیا زمانہ سارا بابا جی علی بے مثالے کیویں سارا علی بے مثالے لازوال اللہ جیویں اویں لازوال آباد رہو جی بابا وسیلہ ذکر آل محمد مزید تھوڑی طبیعت ملاؤ عقیدے دی پرسنٹیج ماحول تو موسم دی سختی تو بے نیاز ہو کہ بلند کرو تشے رکھا اٹھویں امام علی رضا بادشاہ سرکار دا ظاہری زمانہ کچھ بندے اکٹھے ہو کے بھائی جان امام علی رضا بادشاہ دی پاک دا حلیث تے آئے دریا نوں ڈا لگ گئی ہے پانی آیا ہے اٹھویں امام دے بوئے تے آئے ہاں آ کے پانی نوں ہٹاون تاکہ مزید ساڈا نقصان نہ ہو گئے شیر سنیا جی لوگاں دی گل سن کے اٹھویں امام نہیں اٹھویں امام دے پاک نوکر جناب معروف کرخی لوگاں دے پاسے ویکھیا تے پریشان نہ ہو اے نکی نکی کام اسی نوکر نہیں کر لینے آ صدقے جا جناب معروف کرخی دی بھائی جان گل سن کے لوگ حیران پریشان کم وڈے نوکر ہو کے غلام ہو کے ایڈا وڈا دعویٰ کیویں کرسیں اے آدری تھائی رک جاؤ میں اندروں اپنے سر دا تاج لے آواں جناب معروف کرخی اندر آئے اٹھویں امام علی رضا بادشاہ دی پاک نلین پاک جتی چا کے سر تیرا کے باہر آ کے لوگاں دے پاسے ویکھ کے ادن پریشان نہ ہو میری گل سنو چھوٹے چھوٹے کما کیتے کدی نہیں میں آکھیا چھوٹے چھوٹے کما کیتے کدی نہیں میں آکھیا ازما کے نوکران تو سا کیوں نہیں ویکھیا ازما
ਤੁਸਾਂ ਕਿਉਂ ਨਹੀਂ ਵੇਖਿਆ ਮੇਰੇ ਸ਼ਹਿਨਸ਼ਾਹ ਦੀ ਜੁੱਤੀ ਮੇਰੇ ਸਿਰ ਦੇ ਨਾਲੇ ਮੇਰੇ ਸ਼ਹਿਨਸ਼ਾਹ ਦੀ ਜੁੱਤੀ ਨਤੀਜਾ ਸਿਰ ਦੇ ਨਾਲੇ ਦਰਿਆ ਪਰਾ ਨਾ ਜਾਵੇ ਉਹਦੀ ਕੀ ਮਜ਼ਾ ਲੈ ਦਰਿਆ ਪਰ ਨਾ ਜਾਵੇ ਉਹਦੀ ਕੀ ਮਜ਼ਾ ਲੈ ਲਓ ਸ਼ੇਰ ਮੈਂ ਪੜ੍ਹਨ ਲੱਗਾ ਅਗਰ ਸ਼ੇਰ ਮੈਂ ਆਪਣੇ ਪਿਓ ਦਾਦੇ ਦੀ ਅਜ਼ਮਤ ਦਾ ਪੜ੍ਹਾਂ ਤੇ ਬੇਸ਼ੱਕ ਮੇਰੇ ਨਾਲ ਨਾ ਬੋਲਿਆ ਜੀ ਸ਼ੇਰ ਉਸ ਸਰਦਾਰ ਦੀ ਅਜ਼ਮਤ ਦਾ ਪੜ੍ਹਨ ਲੱਗਾ ਜਿਸ ਸਰਦਾਰ ਨੇ ਹੋਰ ਜੈਸੇ ਗੁਨਾਹਗਾਰ ਨੂੰ ਅਲੈਹਿ ਸਲਾਮ ਬਣਾ ਦਿੱਤਾ ਤੇ ਸ਼ੇਰ ਮੈਂ ਇੱਥੇ ਨਕਸ਼ ਕਰਨ ਲੱਗਾ ਮਾਹੌਲ ਤੋਂ ਬੇਨਿਆਜ਼ ਹੋ ਕੇ ਬਾਬਾ ਸੀਲਾ ਜ਼ਿਕਰ ਆਲੇ ਮੁਹੰਮਦ ਕਾਇਨਾਤ 'ਚ ਇੱਕ ਸਵਾਲ ਹੀ ਐਸਾ ਇੱਕ ਮੰਗਣ ਵਾਲਾ ਐਸਾ ਜਿਹੜਾ ਸਰਕਾਰ ਮੁਹੰਮਦ ਮੁਸਤਫਾ ਬਾਦਸ਼ਾਹ ਦੀ ਪਾਕ ਬਾਰਗਾਹ 'ਚੋਂ ਰੋਂਦਾ ਬਾਹਰ ਨਿਕਲਿਆ ਤੁਸੀਂ ਬਿਹਤਰ ਜਾਣਦੇ ਹੋ ਔਲਾਦ ਮੰਗੀ ਰਾਮ ਨੇ ਇਹਦਾ ਇਹ ਮਤਲਬ ਨਹੀਂ ਕਿ ਰਸੂਲ ਔਲਾਦ ਦੇ ਨਹੀਂ ਸਕਦੇ ਰਸੂਲ ਦਰਅਸਲ ਜ਼ਮਾਨੇ ਸਾਹਮਣੇ ਆਪਣੇ ਪੁੱਤਰ ਹੁਸੈਨ ਦੀ ਇੱਜ਼ਤ ਨੂੰ ਜ਼ਾਹਿਰ ਕੀਤਾ ਹੈ ਰੋਂਦਾ ਰੋਂਦਾ ਬਾਹਰ ਆਇਆ ਅੱਗੋਂ ਜਨਾਬ ਸਲਮਾਨ ਮੁਹੰਮਦੀ ਮਿਲ ਪੇ ਰੋਂਦਾ ਕਿਉਂ ਔਲਾਦ ਮੰਗੀ ਰਸੂਲ ਆਖੇ ਔਲਾਦ ਕੋਈ ਨਹੀਂ ਰੋਂਦਾ ਇਸ ਵਜ੍ਹਾ ਤੋਂ ਅਗਰ ਰਸੂਲ ਇਨਕਾਰ ਕੀਤਾ ਹੈ ਫਿਰ ਕੌਣ ਹੀ ਜਿਹੜਾ ਮੈਨੂੰ ਔਲਾਦ ਲੈ ਕੇ ਦੇਵੇ ਲਓ ਸ਼ੇਰ ਦੀ ਪਹਿਲੀ ਸਤਰ ਸੁਣਿਆ ਜੀ ਇਹਦੀ ਗੱਲ ਸੁਣ ਕੇ ਜਨਾਬ ਸਲਮਾਨ ਇਸ ਨੂੰ ਹਾਨ ਅੱਲਾ ਕਿਆ ਦਿਨ ਰੋ ਨਹੀਂ ਰੋ ਨਹੀਂ ਰੋ ਨਹੀਂ ਆ ਮੇਰੇ ਨਾਲ ਆ ਮੇਰੇ ਨਾਲ ਆ ਮੇਰੇ ਨਾਲ ਮੈਂ ਤੈਨੂੰ ਕਰੀ ਮੈਂ ਕਾਇਨਾਤ ਤਬੀਬੇ ਕਾਇਨਾਤ ਬਤੂਲ ਦੇ ਪੁੱਤਰ ਹੁਸੈਨ ਦੇ ਬੂਹੇ ਤੇ ਲੈ ਜਾਵਾਂ ਜਨਾਬ ਸਲਮਾਨ ਰਾਮ ਨੂੰ ਨਾਲ ਲਾ ਕੇ ਹੁਸੈਨ ਬਾਦਸ਼ਾਹ ਦੀ ਪਾਕ ਦਹਿਲੀਜ਼ 'ਤੇ ਆਏ ਲਓ ਜੀ ਇਹਨਾਂ ਲਫ਼ਜ਼ਾਂ ਨਾਲ ਜਨਾਬ ਸਲਮਾਨ ਮੁਹੰਮਦੀ ਨੇ ਰਾਮ ਨੂੰ ਹੁਸੈਨ ਦਾ ਤਾਰੁਫ ਕਰਾਇਆ ਉਹ ਮੈਂ ਸ਼ੇਰ ਪੜ੍ਹਨ ਲੱਗਾ ਪਹਿਲੀ ਸਤਰ 'ਚ ਲੁਤਫ ਏਵੇ ਨਤੀਜਾ ਏਵੇ ਮਹਾਸਲ ਏਵੇ ਲਫ਼ਜ਼ ਆ ਰਿਹਾ ਹੈ ਖਾਤਾ ਇਹ ਜਿਹੜੇ ਬੰਦੇ ਕਾਰੋਬਾਰੀ ਦੁਕਾਨਦਾਰੀ ਨਿਜ਼ਾਮ ਨੂੰ ਬਿਹਤਰ ਜਾਣਦੇ ਹੋ ਲਫ਼ਜ਼ ਖਾਤਾ ਨੂੰ ਜ਼ਿਹਨ 'ਚ ਰੱਖ ਕੇ ਜਨਾਬ ਸਲਮਾਨ ਰਾਮ ਦੇ ਪਾਸੇ ਵੇਖ ਕੇ ਫਿਰ ਹੁਸੈਨ ਦੇ ਪਾਸੇ ਵੇਖ ਕੇ ਫਿਰ ਰਾਮ ਦੇ ਪਾਸੇ ਵੇਖ ਕੇ ਆਦੇ ਰੋ ਨਹੀਂ ਪਰੇਸ਼ਾਨ ਨਾ ਹੋ ਕਿਉਂ ਮੇਰੀ ਗੱਲ ਸੁਣ ਤਕਦੀਰ ਵਾਲਾ ਖਾਤਾ ਇਹਨਾਂ ਦੀ ਜਗੀਰੇ ਸਦਕੇ ਜਾਵਾ ਬਈ ਤੁਹਾਡੇ ਸਮਝਣ ਦੇ ਕਿਆ ਕਹੇ ਨੇ ਸਦਕੇ ਜਾਵਾ ਜਨਾਬ ਸਲਮਾਨ ਰਾਮ ਦੇ ਪਾਸੇ ਵੇਖਿਆ ਦਿਨ ਰੋ ਨਹੀਂ ਪਰੇਸ਼ਾਨ ਨਾ ਹੋ ਕਿਉਂ ਮੇਰੀ ਗੱਲ ਸੁਣ ਤਕਦੀਰ ਵਾਲਾ ਖਾਤਾ ਇਹਨਾਂ ਦੀ ਜਗੀਰੇ ਆਦਮ ਵੀ ਐਸੇ ਦਰਦਾ ਮੁੱਢ ਤੋਂ ਵਗੇਰੇ ਆਦਮ ਵੀ ਐਸੇ ਦਰਦਾ ਮੁੱਢ ਤੋਂ ਫਕੀਰੇ ਇਹਦਾ ਖਾਲੀ ਮੋੜੇ ਅੱਲਾ ਵਾਸਤਾ ਮੁਹਾਲੇ ਇਹਦਾ ਖਾਲੀ ਮੋੜੇ ਅੱਲਾ ਵਾਸਤਾ ਮੁਹਾਲੇ ਪਹਿਚਾਣਤਾ ਸਹੀ ਓ ਜ਼ਾਹਰਾ ਦਲਾਲੇ ਸਦਕੇ ਜਾ ਆਬਾਦ ਰਹੋ ਤਰੇ ਬੇਣਾ ਤੁਰੀਆਂ ਸ਼ਾਮ ਦੇ ਪਾਸੇ ਮੈਂ ਸਦਕੇ ਜਾ ਜਿਹੜੇ ਰੋ ਪਏ ਹੋ ਜਿਹੜੇ ਬੰਦੇ ਦਾ ਇਮਾਨ ਦੋ ਹੀ ਬਾਤਾਂ ਇਹਨੂੰ ਪੜ੍ਹਨਾ ਨਮਾਜ਼ ਦਾ ਰੋਣਾ ਹੁਸੈਨ ਦਾ ਚੰਦ ਮਿੰਟ ਮੇਰੇ ਵਾਲੇ ਪਾਸੇ ਵੇਖਿਆ ਜਾ ਮਸਾਹਿਬ ਨਾਮ ਹੀ ਕੈਫੀਅਤ ਦਾ ਫਜ਼ਾਇਲ ਜਿਸ ਰੰਗ ਸੁਣੋ ਮਗਰ ਮਜਲਿਸ ਅਜ਼ਾ ਦਾ ਮਕਸਦ ਹੈ ਹੁਸੈਨ ਦੀ ਜ਼ਖਮੀ ਮਾਂ ਨੂੰ ਰੋਲਣਾ ਪਰਦਾਦਾਰ ਮਾਵਾਂ ਤੇ ਵੇਹਣਾ ਹੀ ਮੁਕਾਉਣੀ ਸ਼ਾਮਿਲ ਹੋ ਗਈਆਂ
ਮੈਜਾਮ ਜਿਹੜਾ ਅਲੀ ਦੀਦੀ ਬਜ਼ਾਰ ਸ਼ਾਮ ਵਿੱਚ ਕਦਮ ਰੱਖੇ ਮਿੰਬਰ ਦੀ ਕਸਮੇ ਰਾਸ਼ਿਦ ਨਾ ਅਲੀ ਦੀਦੀ ਚਾਚਾ ਜੀ ਤੁਰ ਨਹੀਂ ਸਕਦੀ ਮੈਂ ਸਦਕੇ ਜਾਵਾਂ ਜਿਹੜਾ ਅਲੀ ਦੀਦੀ ਬਜ਼ਾਰ ਸ਼ਾਮ ਵਿੱਚ ਕਦਮ ਰੱਖੇ ਅਚਾਨਕ ਬਜ਼ਾਰ ਸ਼ਾਮ ਵਿੱਚ ਲੋਕਾਂ ਦਾ ਰਸ਼ ਘਟਣਾ ਸ਼ੁਰੂ ਹੋਇਆ ਬੀਬੀ ਸਜਾਦ ਪਾਸੇ ਵੇਖਿਆ ਦਿਨ ਸਜਾਦ ਕਿਆ ਸ਼ਾਮ ਦੇ ਲੋਕਾਂ ਮੇਰਾ ਹਯਾ ਕੀਤਾ ਸਜਾਦਾ ਦਿਨ ਬੁੱਬੀ ਅੰਮਾ ਜਿਨ੍ਹਾਂ ਤੇਰੇ ਵੀਰ ਦਾ ਹਯਾ ਨਹੀਂ ਕੀਤਾ ਬਜ਼ਾਰ ਤੇਰਾ ਹਯਾ ਕਿਵੇਂ ਕਰੇ ਸਨ ਬੀਬੀ ਆ ਦਿਨ ਸਜਾਦ ਵੱਲ ਮੈਨੂੰ ਦੱਸਾਂ ਹੁਣੇ ਬਾਜ਼ਾਰ ਚ ਰਸਿਆ ਦਾਈ ਹੁਣ ਗੱਤ ਕਿਉਂ ਗਿਆ ਸਜਾਦ ਲੋਕ ਤੁਰ ਗਏ ਸਜਾਦ ਆ ਦਿਨ ਭੁੱਬੀ ਅੰਮਾਂ ਦੇਖੋ ਦੱਸਦੀ ਹੁਣੇ ਅਜ਼ਾਨ ਦੀ ਆਵਾਜ਼ ਬੋਲਣ ਦੋ ਯੇ ਲੋਕ ਬਾਜ਼ਾਰ ਛੋੜ ਕੇ ਨਮਾਜ਼ ਪੜ੍ਹਨ ਦੇ ਕੀਤੇ ਮਸਜਿਦ ਤੁਰ ਗਏ ਜਿਹੜਾ ਬੰਦਾ ਜਾਂ ਤਈ ਮੁਕਾਣੇ ਸ਼ਾਮਿਲ ਨਹੀਂ ਹੋਇਆ ਬਈ ਜਾ ਨਮਾਜ਼ ਦਾ ਨਾਮ ਆਏ ਆਲੀਆ ਸੈਣ ਸਜਾਦ ਦੇ ਬਸ ਵੇਖਿਆ ਦਿਨ ਸਜਾਦ ਜ਼ਮਾਨੇ ਦਾ ਇਮਾਮ ਏ ਜੀ ਫੁੱਫੀ ਅੰਮਾ ਬੀਬੀ ਆ ਦਿਨ ਸਜਾਦ ਦਿੱਤਾ ਬਾਜ਼ਾਰ ਚ ਮੈਂ ਤੇਰੇ ਤੇ ਇੱਕ ਸਵਾਲ ਕਰਦੀ ਹਾਂ ਮੈਨੂੰ ਜਵਾਬ ਚੜੇ ਸਜਾਦ ਆ ਦਿਨ ਫੁੱਫੀ ਅੰਮਾ ਕਿਹੜਾ ਸਵਾਲ ਉਹ ਤੈਨੂੰ ਸਮਝ ਇਮਾਮ ਵੋ ਜ਼ਮਾਨੇ ਦਾ ਪਈ ਪੁੱਛਦੀਆਂ ਪੁੱਤਰ ਸਜਾਦ ਬੀਬੀ ਅਦਨੇ ਲੋਕ ਨਮਾਜ਼ਾਂ ਕਿਉਂ ਪੜਦੇ ਤੇਰੇ ਪਿਓ ਦੇ ਕਤਲ ਦੇ ਮੈਂ ਸਦਕੇ ਜਾਵਾਂ ਜੀ ਕਰਾਂ ਮੈਂ ਬਿਸਮੱਲਾ ਕਰ ਮੈਂ ਬਿਸਮੱਲਾ ਕਰ ਜੀ ਕਰਾਂ ਮੈਂ ਬਿਸਮੱਲਾ ਕਰ ਜ਼ਹਰਾ ਜਾਈਆਂ ਤੁਹਾਡੇ ਵੈਣ ਕਬੂਲ ਫਰਮਾਵਣ ਮੈਂ ਤੇਜ਼ਾ ਦਾ ਮਸਾਹਿਬ ਪੜ੍ਹਨ ਦਾ ਦੀਆਂ ਮਸਾਹਿਬ ਦੇ ਤਸੇ ਲੋਕ ਮੇਰੇ ਸਾਹਮਣੇ ਬੈਠੇ ਹੋ ਮੈਂ ਸਦਕੇ ਜਾਵਾਂ ਬੀਬੀ ਆ ਦਿਨ ਸਜਾਦ ਦਿੱਤਾ ਬਾਜ਼ਾਰ ਚ ਮੈਂ ਤੇਰੇ ਤੇ ਇੱਕ ਸਵਾਲ ਕਰਦੀ ਹਾਂ ਮੈਨੂੰ ਜਵਾਬ ਚੜੇ ਸਜਾਦ ਆ ਦਿਨ ਭੁੱਬੀ ਅੰਮਾ ਕਿਹੜਾ ਸਵਾਲ ਉਹ ਤੈਨੂੰ ਸਮਝ ਇਮਾਮ ਵੋ ਜ਼ਮਾਨੇ ਦਾ ਪਈ ਪੁੱਛਦੀਆਂ ਪੁੱਤਰ ਸਜਾਦ ਬੀਬੀ ਅਗਨੇ ਲੋਕ ਨਮਾਜ਼ਾਂ ਕਿਉਂ ਪੜਦੇ ਤੇਰੇ ਪਿਓ ਦੇ ਕਤਲ ਦੇ ਮੈਂ ਸਦਕੇ ਜਾਵਾਂ ਸ਼ਰਮਾ ਕੇ ਅਲੀ ਦੀਆਂ ਦੁਖੀਆਂ ਦੀਆਂ ਨੂੰ ਮੁਕਾਣ ਦੇ ਵਿੱਚ ਕਿਸਮਤ ਦੇ ਮੇਲੇ ਖੈਰ ਬਾਈ ਮੁਕਾਣੀ ਮੁਕਾਣ ਦੇਵਣ ਤੇ ਜੋੜਾਏ ਨ ਅਗਲੀਆਂ ਸਤਰਾਂ ਪੜਨ ਤੋਂ ਪਹਿਲੇ ਪਿੰਡਾਂ ਹੁਸੈਨ ਦੀ ਜ਼ਖਮੀ ਮਾਂ ਤੋਂ ਬੀਬੀ ਸਾਡੇ ਉੱਤੇ ਤਰਸ ਫਰਮਾਵੇ ਸਾਨੂੰ ਗਿਰੀਏ ਦੀ ਖੈਰਾਤ ਤਾ ਫਰਮਾਵੇ ਰੋਣ ਵਾਲਾਈ ਦੋ ਅਜ਼ਾਨ ਮੁੱਕੀ ਅਜ਼ਾਨ ਦੇ ਬਾਅਦ ਬਾਬਾ ਜੀ ਮਸਜਿਦ ਵਿੱਚ ਐਲਾਨ ਹੋਇਆ ਐਲਾਨ ਦੀ ਆਵਾਜ਼ ਬਈ ਜਾਮ ਜਨਾਬੇ ਸਜਾਦ ਦੇ ਬਾਬਾ ਜੀ ਕੰਨਾਂ ਤੇ ਪਈਏ ਸਜਾਦ ਦੇ ਚਿਹਰੇ ਤੇ ਮੌਤ ਦੀ ਜ਼ਰਦੀ ਹੋਈ ਜਿਹੜਾ ਲਈ ਅਸੈਣ ਸਜਾਦ ਦੇ ਚਿਹਰੇ ਤੇ ਮੌਤ ਦੀ ਜ਼ਰਦੀ ਦਿੱਤੀ ਬੀਬੀ ਸਜਾਦ ਦੇ ਕੋਲ ਆ ਕੇ ਮੋਢਾ ਹਿਲਾਇਆ ਨੇ ਵਹਿਣ ਕਰਕੇ ਆ ਦਿਨ ਸਜਾਦ ਅਗਰ ਤੂੰ ਤੁਰ ਗਿਓ ਦਰਬਾਰ ਕਹਿੰਦੇ ਸਾਰੇ ਵਸ ਬੀਬੀ ਆ ਦਿਨ ਸਜਾਦ ਅਗਰ ਤੂੰ ਤੁਰ ਗਿਓ ਮੈਂ ਖੁਤਬੇ ਕਹਿੰਦੇ ਸਾਰੇ ਪੜਸ ਸਦ ਕੋਸ਼ਿਸ਼ ਕਰੇ ਚਾ ਬੀਬੀ ਆਦਨ ਸਜਾਦ ਮੈਨੂੰ ਇਹ ਦੱਸਾ ਤੇਰੇ ਚਿਹਰੇ ਤੇ ਮੌਤ ਦੀ ਜ਼ਰਦੀ ਕਿਉਂ ਏ ਸਜਾਦ ਆਦਨ ਭੁੱਬੀ ਅੰਮਾ ਇਤਮ ਬਾਜ਼ਾਰ ਚ ਮੈਂ ਇੱਕ ਦੁਆ ਮੰਗਦਾ ਤੂੰ ਸਾਇਆ ਮੀਨ ਆਖੋ ਬੀਬੀ ਆਦਨ ਸਜਾਦ ਮੇਰੇ ਤੋਂ ਅਮੀਨ ਕਿਉਂ ਆਖਵੇ ਨਾ ਸਜਾਦ ਆਦਨ ਭੁੱਬੀ ਅੰਮਾ ਹੋ ਹੀ ਨਹੀਂ ਸਕਦਾ ਤੂੰ ਸਾਇਆ ਮੀਨ ਆਖੋ ਦੁਆ ਪੂਰੀ ਨਾ ਹੋਵੇ
بیبی ادر سجاد کیڑی دعا سجاد ادر پپی امائی تھائیں دعا منگو مینو موت آون جے بیبی ادر سجاد بازار چ موت کیوں منگ دائیں بیبی ادر سجاد تو اکلا نہیں تو سائن دے ہون دا ورسے بیبی ادر سجاد تو اکلا بازار چ نہیں آیا اکلا چوی ہزار پیغمبران دی پگ نو لے کے بازار چ آئے بیبی ادر سجاد وات موت کیوں منگ دائیں سجاد ادر پپی اماں دے کو تسی ہونے عظام دے بعد اکلان ہوئے بابا جی جیڑے بندے دا ایمان دو ہی بات آئین پڑھنا نماز دا رونا حسین دا بی بی ادن سجاد کیڑا اعلان او تیرے ویر دے قاتلا وہ مسجد وچا کیتا قیامت خیز اعلان کمینا دے لوگو جائے پتر نو پالے اے برکیاں وچیا جیو سادی مہے واہ بھائی واہ واہ بھائی واہ انہیں کرلاؤ جی میں کو جا کرلا دیا جی کرا میں سد کے جاوا میں بسم اللہ کرا علی دیا دیا تواڈے ترا دی اون اجا نہیں جی میں سیدہ بازار داخل ہو انت سجاد رنین اسا کیویں حق ادا کریے ایک مکان دی منزل وداو مصائب دی منزل وداو چند قدم آلِ محمد دا قافلہ بازار چگا ودی یا مکان دی چھت چڑھ کے بابا جی شام دی عورت آپس کچھ گلا پیا کریں دیا انہاں دی آواز عباس دی بین جناب رقیہ سنی شام دی عورت دی گلا سنن دے بعد عباس دی بین رقیہ بھائی جان قافلے نو چھوڑ کے بازار کوئی شے لبنی شروع کیتی جناب سجاد دی آواز آئیے پپی اما بازار کے بیٹھے گلے دے ہو بی بی ادن سجاد میں عباس دے پتر فضل نو لب دی پئیاں بزرگو جنم بازار جناب فضل مل گئے نا عباس دی بین رقیہ فضل دا ہاتھ نپ کے علی دیاں دیاں دے پاسے کنڈ کیتی شام دی عورتاں دے پاسے ویکھی عباس دی بین فضل نوہان اللہ کے جڑی گل کیتی او تساں بدلے لینے وہ خیدر دے جیڑا رب دا پاک ولی بی بی ادنے ہر دشمن دین تے کئی واری جائے شیر دیتے اللہ کرے عباس دی بین دی اگلی گل میں سمجھا لوا او مینو پتھر مارا میں حاضر ہر چوک بازار گلی رون والا عباس دی بین شام دی عورتاں دے پاس ویکھیا دیاں نے اے کولی اولاد محمد دی میرے پیو دا نام میں صدقے جاوا میں صدقے جاوا میں بسم اللہ کر آلیہ توڑے تیرا دی ہوئے زہرہ جائیاں توڑے وین قبول فرماون دو جملے اور بائی دے حوالے ممبر اجم بازار شام مکہ نہیں یا چند قدم قافلہ بھائی جان بازار شام چگوت جناب فضل دی آواز آندی ہے رک جاؤ عباس دے پتر فضل دی بھائی جان گل سن کے بازار ہر کوئی رک گیا ہے شریکت الحسین رک گئے زمانے دا امام سجاد رک گیا ہے ساری سنگت رک گئے ایک میں نو بند پڑھن لگا نوی گل کرن لگا جڑا بندہ جا تئی مکان شامل نہیں ہویا جڑا بازار ہر کوئی رک گیا ہے عباس دا پتر فضل جلدی نال حسین دی دید
ਦੇਖੋ ਲਾ ਕੇ ਬਾਂਦੇ ਬਾਂਦੇ ਮਿੱਟੀ ਤੇ ਬਹਿ ਗਏ ਨੇ। ਉਸ ਦੀਆਂ ਕੀ ਨਾਲ ਹੀ ਨੇ ਹੱਥ ਜੋੜ ਕੇ ਆ ਦਿਨ ਬੀਬੀ ਅੱਜ ਬਾਜ਼ਾਰ ਚ ਮੈਨੂੰ ਇਹ ਦੱਸਾ ਤੂੰ ਕੌਣੇ ਤੇ ਮੈਂ ਕੌਣਾ। ਰੋਣ ਵਾਲਾ ਜਿਹੜੇ ਛੋਟੀਆਂ ਦੀਆਂ ਦੇ ਪਿਓ ਬੈਠਿਓ ਪਰਦੇ ਚ ਬਹਿ ਕੇ ਮਾਵਾਂ ਹੀ ਹੁਸੈਨ ਦੀ ਜ਼ਖਮੀ ਮਾਂ ਨੂੰ ਰੋਣ ਤੇ ਜੋੜਾ ਯਾਰ। ਮਿੰਬਰ ਦੀ ਕਸਮ ਹੈ ਜਨਾਬੇ ਫਜ਼ਲ ਦੀ ਆਵਾਜ਼ ਆਉਂਦੀ ਹੈ ਬੀਬੀ ਅੱਜ ਬਾਜ਼ਾਰ ਚ ਮੈਨੂੰ ਇਹ ਦੱਸਾ ਤੂੰ ਕੌਣੇ ਤੇ ਮੈਂ ਕੌਣਾ। ਬਜ਼ੁਰਗ ਹੁਸੈਨ ਸਕੀਨਾ ਦੀ ਆਵਾਜ਼ ਆਉਂਦੀ ਹੈ ਤੂੰ ਫਜ਼ਲ ਹੈ ਤੇ ਮੈਂ ਸਕੀਨਾ। ਆਵਾਜ਼ ਆਉਂਦੀ ਹੈ ਬੀਬੀ ਅੱਜ ਇੰਜ ਨਹੀਂ ਮੈਨੂੰ ਵੱਲ ਦੱਸਾ ਤੂੰ ਕੌਣੇ ਤੇ ਮੈਂ ਕੌਣਾ। ਆਵਾਜ਼ ਆਉਂਦੀ ਹੈ ਤੂੰ ਚਾਚੇ ਅੱਬਾਸ ਦਾ ਪੁੱਤਰ ਹੈ ਮੈਂ ਹੁਸੈਨ ਦੀ ਦੀਆਂ। ਰੋਵਣ ਵਾਲਾ ਹੁਸੈਨ ਬਈ ਸਕੀਨਾ ਦਾ ਗੱਲ ਕਰਨਾ ਹੀ ਜਨਾਬੇ ਫਜ਼ਲ ਦੇ ਹੱਥ ਜੁੜ ਗਏ ਨਾ। ਵਹਿਣ ਕਰਕੇ ਆ ਦਿਨ ਬੀਬੀ ਅੱਜ ਬਾਜ਼ਾਰ ਚੇਂਜ ਨਹੀਂ ਬਲਕਿ ਜਾਗ ਤੂੰ ਨੌਕਰ ਦਾ ਪੁੱਤਰ ਹੈ ਮੈਂ ਸਰਦਾਰ ਦੀਦੀ। ਵਾਹ ਬਾਈ ਵਾਹ, ਮੈਂ ਸਦਕੇ ਜਾਵਾਂ, ਸ਼ਰਮਾ ਕੇ ਮੁਕਾਣ ਨਾ ਦੇਵੋ। ਆਲੀਆ ਤੁਹਾਡੇ ਵੈਣ ਕਬੂਲ ਫਰਮਾਵਣ। ਫਜ਼ਲ ਆ ਦਿਨ ਬੀਬੀ ਅੱਜ ਬਾਜ਼ਾਰ ਚੇਂਜ ਨਹੀਂ ਬਲਕਿ ਜਾਖ ਮੈਂ ਬਾਦਸ਼ਾਹ ਦੀਦੀਆਂ ਤੂੰ ਕਨੀਜ਼ ਦਾ ਪੁੱਤਰ। ਫਜ਼ਲ ਕਿਉਂ ਕਿਆ ਮੰਗਦਾ ਹੈ? ਜਨਾਬੇ ਫਜ਼ਲ ਦੀ ਆਵਾਜ਼ ਆਉਂਦੀ ਹੈ ਬੀਬੀ ਸਾਰੀ ਜ਼ਿੰਦਗੀ ਮੇਰੇ ਪਿਓ ਅੱਬਾਸ ਤੇਰੇ ਪਿਓ ਹੁਸੈਨ ਦੀ ਨੌਕਰੀ ਕੀਤੀ। ਹਾਂ ਫਜ਼ਲ ਮੈਂ ਮੰਨਦੀ ਹਾਂ। ਜਨਾਬੇ ਫਜ਼ਲ ਦੀ ਆਵਾਜ਼ ਆਉਂਦੀ ਹੈ ਸਰਦਾਰ ਦੀਦੀ ਹੈ ਮੈਨੂੰ ਇਹ ਦੱਸਾ ਸਾਰੀ ਜ਼ਿੰਦਗੀ ਨੌਕਰੀ ਦੀ ਕੋਈ ਉਜਰਤ ਮੇਰੇ ਪਿਓ ਅੱਬਾਸ ਤੇਰੇ ਪਿਓ ਕੋਲੋਂ ਕੋਈ ਮੰਗੀ ਹੈ ਜਾਂ ਕੋਈ ਨਾ। ਸੈਨ ਸਕੀਨਾ ਦੀ ਆਵਾਜ਼ ਆਉਂਦੀ ਹੈ ਨਹੀਂ ਫਜ਼ਲ ਤੇਰੇ ਪਿਓ ਅੱਬਾਸ ਮੇਰੇ ਪਿਓ ਹੁਸੈਨ ਕੋਲੋਂ ਕੋਈ ਉਜਰਤ ਨਹੀਂ ਮੰਗੀ। ਰੋਵਣ ਵਾਲਾ ਜਨਾਬੇ ਫਜ਼ਲ ਇਵੇਂ ਨਿੱਕੇ ਨਿੱਕੇ ਹੱਥ ਜੋੜ ਕੇ ਆਦਨ ਬੀਬੀ ਅੱਜ ਇਜਾਜ਼ਤ ਦੇ ਪਿਓ ਦੀ ਨੌਕਰੀ ਦੀ ਮੈਂ ਉਜਰਤ ਮੰਗਦਾ। ਸੈਨ ਸਕੀਨਾ ਦੀ ਆਵਾਜ਼ ਆਉਂਦੀ ਹੈ ਫਜ਼ਲ ਭਾਵੇਂ ਮੈਂ ਉਜੜ ਗਈਆਂ ਮਗਰ ਹਾਤ ਬਾਦਸ਼ਾਹ ਦੀਦੀ। ਫਜ਼ਲ ਬਾਜ਼ਾਰ ਚ ਮੰਗ ਕਿਆ ਮੰਗਦਾ ਹੈ ਸਵਾਲ ਕਰੋ ਅੱਬਾਸ ਦੇ ਪੁੱਤਰ ਉਜਰਤ ਕਿਹੜੀ ਮੰਗੀ। ਉਹ ਮੇਰੇ ਪਿਓ ਦੀ ਕੁੱਲ ਉਜਰਤ ਵਿੱਚ ਅੱਜ ਦੇ ਮੈਨੂੰ ਤਲਵਾਰ। ਸੈਯਦ ਅਦੈਤ ਅੱਬਾਸ ਦੇ ਪੁੱਤਰ ਦੀ ਜ਼ਿੰਦਗੀ ਵਿੱਚ ਤੇਰੇ ਥਾਏ ਜ਼ਖਮੀ ਰੁਖ ਸਲਿਆ।